जलंधर के फुटबाल चौंक नजदीक इंडिया वाला पीर के बाहर दो व्यक्तियों च पर्स च रुपए घट होने की वजह न लड़ाई झगड़ा हो गया, जिस एक व्यक्ति चिरमल सिंह नु गंभीर सटाइया। जख्मी हुए चिरमल सिंह ने दसिया कि उसके चचेरे भरा इंद्रवीर का पर्स डिफेंस कलोनी च दोपहर 2:30 बजे के करीब डिग पिया सी ते दो लोगों ने पर्स मिलिया जो वह वापिस करन लई आए सी, लेकिन पर्स च पैसे घट होने की वजह नाल उन्हां दा विवाद हो गया ते व्यक्तियों ने उन्हां ते हमला कर जख्मी कर दिता। इंद्रवीर ने कहा कि पर्स च 60,000 रुपए सी, जदों उन्हां नूं पर्स वापिस किया गया तो उस पर्स च केवल 14,000 ही रुपए मिले ਅਤੇ ਪਰਸ ਅੰਦਰ ਰੱਖੇ ਕਾਗਜ਼ਾਤ ਵੀ ਬਿਖਰੇ ਹੋਏ ਸਨ। ਕੋਈ ਨਹੀਂ, ਪਰਸ ਡਿੱਗਾ ਸੀ ਸਾਡਾ ਕਿਹੜੇ 2:30 ਵਜੇ। ਅੱਛਾ, ਸਰ ਅਸੀਂ ਉੱਥੇ ਫੁਟੇਜ ਕਢਾਈਆਂ ਆ, ਫੁਟੇਜ ਦੇ ਵਿੱਚ ਦੋ ਬੰਦੇ ਐਕਟਿਵਾ 'ਤੇ ਆਉਂਦੇ ਆ ਅਤੇ ਕਹਿੰਦੇ ਸਾਨੂੰ ਕੌਲ ਆ ਜਾਂਦੀ 4:00 ਵਜੇ, ਕਹਿੰਦਾ ਤੁਹਾਡਾ ਪਰਸ ਹੋਇਆ ਹੈ, ਮੈਨੂੰ ਉਹਦੇ ਵਿੱਚ ਪੈਸਾ ਕੋਈ ਨਹੀਂ ਗਾ, ਡਾਕੂਮੈਂਟ ਠੀਕ ਆ ਸਰ, ਫਿਰ ਡਾਕੂਮੈਂਟ ਮਿਲੇ, ਮੁੰਡਾ ਆਰਮੀ ਰਿਟਾਇਰ ਸੀਗਾ ਅਤੇ ਫੌਜ ਦੇ ਡਾਕੂਮੈਂਟ ਸੀ ਅਤੇ ਇੱਥੇ ਆ ਕੇ ਸਰ ਸਾਨੂੰ ਪੈਸਿਆਂ ਦੀ ਡਿਮਾਂਡ, ਤੁਹਾਡੇ ਡਾਕੂਮੈਂਟ ਮਹਿੰਗੇ ਆ ਅਤੇ ਪੈਸੇ ਥੋੜ੍ਹਾ ਸ਼ੱਕ ਹੋਇਆ ਵੀ ਪੈਸੇ ਉਲਟਾ ਮੰਗ ਰਿਹਾ, ਪੈਸੇ ਪਹਿਲੇ ਵੀ ਸ਼ਾਇਦ ਇਹਦੇ ਕੋਲ ਆਏ, ਝੂਠ ਮਾਰਦਾ ਜਾਂ ਕਿੱਦਾਂ। ਅਸੀਂ ਫਿਰ ਨਹੀਂ ਪੁੱਛਿਆ ਅਤੇ ਸਰ ਮੰਨ ਗਿਆ, ਕਹਿੰਦਾ ਵਿੱਚ 15,000 ਰੁਪਏ ਸੀਗਾ, ਪੈਸੇ ਤਾਂ ਚਲੋ ਜ਼ਿਆਦਾ ਸੀਗੇ ਪਰ 15 ਮੰਨਿਆ। ਕਹਿੰਦਾ ਅਸੀਂ ਦੋ ਜਣੇ ਹਾਂ, ਉਹਨੂੰ ਪਰਸ ਉਹਨੇ ਚੱਕਿਆ, 10 ਉਹਨੇ ਰੱਖਿਆ, 5 ਮੈਨੂੰ ਦਿੱਤਾ, ਆਪਣੇ ਵਾਲਾ 5 ਸਾਰੇ ਨੇ ਉਹਦੇ ਦੇਤਾ ਸਾਨੂੰ, ਦੂਜਾ 10 ਕਹਿੰਦਾ ਮੈਂ ਸਵੇਰੇ ਦੇ ਦਾਂਗਾ। ਅਸੀਂ ਕਹਿੰਦੇ ਸਵੇਰੇ ਤਾਂ ਸਾਨੂੰ ਹੁਣੇ ਹੀ, ਸਵੇਰੇ ਕਿੱਥੋਂ ਤੈਨੂੰ ਲੱਗ, ਫਿਰ ਕਹਿੰਦਾ ਮੈਂ ਮੰਗਾ ਦਿੰਦਾ ਮੁੰਡੇ ਨੂੰ। ਸਾਨੂੰ ਸੀਗਾ ਵੀ ਦੌੜੇ ਨਾ, ਅਸੀਂ ਐਕਟਿਵਾ ਸੀਗੀ, ਐਕਟਿਵਾ 'ਤੇ ਆਇਆ, ਥੋੜ੍ਹਾ ਰੋਕਣ ਦੀ ਕੋਸ਼ਿਸ਼ ਕੀਤੀ, ਬਾਈ ਸਾਨੂੰ ਇੱਦਾਂ ਅਤੇ ਸਰ ਮਾਮਾ ਜੀ ਆ ਮੇਰੇ ਅਤੇ ਉਹਨਾਂ ਨਾਲ ਬਹੁਤ ਜ਼ਿਆਦਾ ਇਹਨਾਂ ਨੇ ਮਿਸਬਿਹੇਵ ਕੀਤਾ ਅਤੇ ਅਸੀਂ ਫਿਰ ਵੀ ਚਲੋ ਕੋਈ ਨਹੀਂ, ਪਰ ਬਹੁਤ ਜ਼ਿਆਦਾ ਸਰ ਅਸੀਂ 5 ਜਣੇ ਸੀਗੇ, ਉਹ ਇਕੱਲਾ ਸੀ, ਫਿਰ ਵੀ ਅਸੀਂ ਮਤਲਬ ਪਿਆਰ ਨਾਲ ਗੱਲ ਕਰਦੇ, ਪਰ ਉਹ ਇਕੱਲਾ ਵੀ ਸਾਨੂੰ ਪਈਆਂ ਨੂੰ ਮਿਸਬਿਹੇਵ ਗੱਲ ਨਾਲ ਗੱਲ ਕਰਦਾ ਸੀ। ਮਾਮਾ ਜੀ ਨੇ ਜਦੋਂ ਕੀਤੀ ਸਰ, ਫਿਰ ਉਹ ਮਤਲਬ ਹੱਥੋਂ ਭਾਈ ਹੋਈ, ਉਹਦੇ ਵਿੱਚ ਪਤਾ ਨਹੀਂ ਸਰ ਮੇਰੇ ਕੜਾ ਬੱਚਾ ਆ ਸਰ, ਕੀ ਨਾਮ ਹੈ ਸਮਾਰਿਆ ਆ ਕਿਹੜੀ ਆ ਸਰ ਪਤਾ ਨਹੀਂ, ਤੁਹਾਡਾ ਨਾਮ ਕੀ ਹੈ? ਚਿਰਮਲ ਸਿੰਘ। ਕਿੱਥੋਂ ਆਏ ਹੋ? ਪਰਸ ਕਿਦਾਂ ਸੀਗਾ? ਪਰਸ ਸਰ ਇਹ ਮੇਰੇ ਮਾਮਾ ਜੀ ਦਾ ਲੱਗਾ। ਤੇ ਤੁਹਾਨੂੰ ਕਿਦਾਂ ਪਤਾ ਲੱਗਿਆ ਉਹਨੂੰ ਲੱਭਾ? ਸਰ ਉਹਦੀ ਫੋਟੋ 'ਚ ਵੀ ਆਈ ਆ, ਅਸੀਂ ਕਢਾਈਆਂ ਉਹ ਸਾਡੇ ਕੋਲ ਹੈ, ਬਾਅਦ 'ਚ ਉਹਦੀ ਕਾਲ ਆਉਂਦੀ ਹੈ ਸਾਨੂੰ, ਕਹਿੰਦਾ ਮੈਨੂੰ ਪਰਸ ਮਿਲਿਆ। ਉਹ ਤੁਹਾਡਾ ਨੰਬਰ ਕਿੱਥੋਂ ਆਇਆ? ਉਹ ਡਾਕੂਮੈਂਟ ਦੇ ਵਿੱਚ ਹੋ ਸਕਦਾ ਕੋਈ ਪਰਸ ਦੇ ਵਿੱਚ ਕੋਈ ਹੋਏਗਾ। ਅੱਜ ਇੱਥੇ ਕੀ ਕਰਨ ਆਇਆ ਜੀ? ਪਰਸ ਲੁਟਾਉਣ ਆਇਆ? ਇੱਥੇ ਸਰ ਉਹਨੇ ਸਾਨੂੰ ਬੁਲਾਇਆ ਸੀ, ਕਹਿੰਦਾ ਤੁਹਾਡਾ ਪਰਸ ਮੈਂ ਇੱਥੇ ਦੇਣਾ ਆ, ਪਹਿਲਾਂ ਕਹਿੰਦਾ ਉੱਥੇ ਹੀ ਦੇਣਾ ਜਿੱਥੇ ਡਿੱਗਿਆ ਆ, ਠੀਕ ਹੈ, ਇੱਥੇ ਵੇਟ ਕਰਦੇ ਰਹੇ, ਫਿਰ ਇਹਦੀ ਕਾਲ ਆਉਂਦੀ, ਕਹਿੰਦਾ ਇੱਥੇ ਆ ਜਾਓ, ਅਸੀਂ ਇੱਥੇ ਆ ਕੇ ਇੱਥੇ ਪਰਸ ਦੇਣ ਵਾਸਤੇ ਸੱਦਿਆ। ਫਿਰ ਕੀ ਗੱਲ ਹੋਈ? ਫਿਰ ਸਰ ਉਹੀ ਇੱਥੇ ਆ ਕੇ ਮਿਸਬਿਹੇਵ ਕਰਨ ਲੱਗ ਪਿਆ, ਗਾਲਾਂ ਗੁਲਾਂ ਕੱਢਣ ਲੱਗ ਪਿਆ। ਉਹ ਕੀਤਾ ਸਰ ਜਿਹੜੇ ਪੁਲਿਸ ਦੇ ਨਾਲ ਲੇਡੀਜ਼, ਪੁਲਿਸ ਲੇਡੀਜ਼ ਨੂੰ ਲੈ ਗਈ, ਉਹ ਲੇਡੀਜ਼ ਕੌਣ ਸੀਗੀਆਂ? ਉਹ ਸਰ ਉਹਨਾਂ ਨਾਲ ਹੀ, ਸਾਡੇ ਨਾਲ ਵੀ ਲੇਡੀਜ਼ ਹੈਗੀਆਂ, ਉਹ ਗੱਡੀ 'ਚ ਬੈਠੀਆਂ ਆ, ਉਹ ਜਦੋਂ ਪਰਸ ਡਿੱਗਾ ਉਦੋਂ ਵੀ ਨਾਲ ਸੀਗੇ ਅਤੇ ਹੁਣ ਵੀ ਨਾਲ ਆ, ਛੋਟੇ ਛੋਟੇ ਬੱਚੇ ਆ, ਉਹ ਅਜੇ ਵੀ ਗੱਡੀ 'ਚ ਬੈਠੇ। ਮਤਲਬ ਇੱਥੇ ਟਾਈਮ ਫਿਕਸ ਕੀਤਾ ਗਿਆ ਸੀ ਪਰਸ ਲੁਟਾਉਣ ਵਾਸਤੇ? ਨਹੀਂ ਟਾਈਮ ਸਰ ਜਦੋਂ ਕਾਲ ਆਈ ਹੈ ਕਹਿੰਦੇ ਆ ਜਾਓ 10-15 ਮਿੰਟਾਂ 'ਚ, ਮੈਂ ਉੱਥੇ ਹਾਂ, ਬਸ ਇਹੀ ਟਾਈਮ ਸੀ, ਹੋਰ ਕੋਈ ਟਾਈਮ ਨਹੀਂ। ਕੀ ਨਾਮ ਸੀ ਆਪਣਾ ਭਾਈ? ਚਿਰਮਲ ਸਿੰਘ। ਦੇਖਿਆ ਸੀ ਅਤੇ ਉਸ ਤੋਂ ਪਤਾ ਲੱਗਾ ਕਿ ਦੋ ਜਣੇ ਨੇ CCTV ਦੀ ਫੁਟੇਜ ਆ ਗਈ, ਅਸੀਂ PCR ਨੂੰ ਕਾਲ ਕਰਤੀ, PCR ਨੇ ਦੇਖਿਆ ਵੀ ਠੀਕ ਆ ਗਈ। ਉਸ ਤੋਂ ਬਾਅਦ 10-15 ਮਿੰਟਾਂ ਬਾਅਦ ਕਾਲ ਇਹਦੀ ਆ ਜਾਂਦੀ ਆ, ਕਹਿੰਦਾ ਸਰ ਪਰਸ ਮੇਰੇ ਕੋਲ ਆ ਅਤੇ ਤੁਹਾਡਾ ਮਿਲਿਆ, ਇੱਦਾਂ ਪਰਸ ID ਉਹਦੀ ਖਿਲਾਰੀ ਪਈ ਸੀ, ਅਸੀਂ ਕਿਹਾ ਵੀ ਠੀਕ ਹੈ। ਅਤੇ ਉਹ ਜਦੋਂ ਇੱਥੇ ਆਇਆ ਤਾਂ ਬੰਦਾ ਦੇਖਿਆ ਜਿਹੜਾ CCTV 'ਚ, ਅਸੀਂ ਫੜ ਜਾਂ, ਅਸੀਂ ਕਿਹਾ ਵੀ ਤੂੰ CCTV 'ਚ ਆਇਆ ਸਾਡੇ ਕੋਲ, ਅਸੀਂ ਤਾਂ CCTV ਕਢਾ ਲਈਆ। ਇਹ ਫਿਰ ਡਰ ਗਿਆ, ਕਹਿੰਦਾ ਵੀ ਪੈਸੇ ਜਿੰਨੇ ਹੈਗੇ ਤੁਹਾਨੂੰ ਦੇ ਦਿੰਦਾ। ਅਤੇ ਅਸੀਂ ਕਿਹਾ ਵੀ ਨਹੀਂ, ਥਾਣੇ ਲੈ ਕੇ ਜਾਣਾ। ਜਦੋਂ ਥਾਣੇ ਦਾ ਨਾਲ ਮਿਸਬਿਹੇਵ ਕਰਨ ਲੱਗਿਆ, ਫਾਦਰ ਸਾਹਿਬ ਨੂੰ ਗਾਲਾਂ ਕੱਢਣ ਲੱਗ ਪਿਆ ਅਤੇ ਉਹਦੇ ਨਾਲ ਹੱਥਾਂ ਪਾਈ ਮੁੰਡੇ ਨਾਲ ਹੋ ਗਿਆ ਸਰ। ਪਰਸ ਭਾਜੀ ਨੇ ਚੋਰੀ ਤਾਂ ਨਹੀਂ ਕੀਤਾ ਸੀ, ਉਹਨੂੰ ਮਿਲਿਆ ਸੀਗਾ? ਨਹੀਂ, ਚੋਰੀ ਨਹੀਂ ਕੀਤਾ, ਮਿਲਿਆ ਵਾ ਮਿਸਬਿਹੇਵ ਜ਼ਿਆਦਾ। ਮਿਸਬਿਹੇਵ ਜ਼ਿਆਦਾ? ਇੱਥੇ ਪੈਸੇ ਮੰਗ ਰਿਹਾ ਸੀ ਪਰਸ ਦੇਣ ਦੇ ਬਦਲੇ? ਹਾਂਜੀ ਹਾਂਜੀ, ਜਦੋਂ ਵਾਪਸ ਆਇਆ ਆਈਡੀਆ ਸੀ ਉਹਦੇ ਵਿੱਚ, ਕਾਲ ਆਈ ਆ ਕਿ ਕਹਿੰਦਾ ਵੀ ਜੋ ਤੁਹਾਡਾ ਸਰਦਾ ਬੋਲਦਾ ਦੇ। ਭਾਈ ਪਰਸ ਗੁਆਚਿਆ ਕਿੱਥੇ ਸੀਗਾ? ਡਿਫੈਂਸ ਕਲੋਨੀ 'ਚ। ਨਹੀਂ, ਜਿਨ੍ਹਾਂ ਨੇ ਹੁਣ ਸੱਟਾਂ ਲੱਗੀਆਂ ਵਾ ਉਹ ਤੁਹਾਡੇ ਕੀ ਲੱਗਦੇ ਆ? ਮੇਰੇ ਬ੍ਰਦਰ ਆ, ਭੂਆ ਜੀ ਦਾ ਲੜਕਾ। ਕੀ ਨਾਮ ਕੀ ਉਹਨਾਂ ਦਾ? ਚਿਰਮਲ ਸਿੰਘ ਜੀ। ਤੁਹਾਡਾ ਕੀ ਨਾਮ ਆ ਭਾਜੀ? ਇੰਦਰਵੀਰ ਸਿੰਘ ਸਰ। ਪਰਸ ਤੁਹਾਡਾ ਸੀਗਾ ਨਾ? ਹਾਂਜੀ ਹਾਂਜੀ। ਲੜਾਈ ਝਗੜੇ ਦੌਰਾਨ ਮੌਕੇ ਤੇ ਪਹੁੰਚੇ PCR ਮੁਲਾਜ਼ਮ ਕੁਲਦੀਪ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੁਲਿਸ ਉਕਤ ਦੋਨੋਂ ਵਿਅਕਤੀਆਂ ਨੂੰ ਥਾਣੇ ਲੈ ਆਈ ਹੈ ਅਤੇ ਤਫਤੀਸ਼ ਜਾਰੀ ਹੈ। ਅਜੇ ਇਸ ਤਰ੍ਹਾਂ ਜੀ, ਸਾਨੂੰ 100 ਨੰਬਰ ਤੋਂ ਕਾਲ ਆਈ ਸੀ ਕਿ ਉੱਥੇ ਲੜਾਈ ਝਗੜਾ ਹੋ ਰਿਹਾ ਆ, ਤੁਸੀਂ ਛੇਤੀ ਪਹੁੰਚੋ। ਜੇ ਅਸੀਂ ਮੌਕੇ 'ਤੇ ਗਏ ਤਾਂ ਮੌਕੇ 'ਤੇ ਸਾਨੂੰ ਇਹ ਜਾਣਕਾਰੀ ਮਿਲੀ ਆ ਕਿ ਇੱਕ ਬੰਦੇ ਦਾ ਬਟੂਆ ਗੁਆਚਿਆ ਸੀਗਾ, ਉਹਦਾ ਨਾਂ ਸੀਗਾ ਇੰਦਰਵੀਰ ਸਿੰਘ ਉਹਦਾ ਨਾਂ ਸੀਗਾ ਅਤੇ ਜਿਹਨੂੰ ਲੱਭਾ ਜੀ ਉਹਦਾ ਨਾਂ ਸੀ ਹਰਸ਼, ਅਤੇ ਉਹ ਬਟੂਆ ਦੇਣ ਗਏ ਸੀ ਅਤੇ ਉਹ ਜਿਹੜਾ ਇੰਦਰਵੀਰ ਸੀ ਉਹ ਕਹਿ ਰਿਹਾ ਸੀ ਉਹਦੇ ਵਿੱਚ 60,000 ਰੁਪਈਆ ਆ, ਜਦਕਿ ਉਹ ਜਦੋਂ ਬਟੂਆ ਖੋਲ੍ਹਿਆ ਉਹਦੇ ਵਿੱਚ 14,000 ਰੁਪਈਆ ਨਿਕਲਿਆ। ਇਸੇ ਦੇ ਸੰਬੰਧ ਵਿੱਚ ਅਸੀਂ ਗਏ ਸੀ ਮੌਕੇ 'ਤੇ ਅਤੇ ਮੌਕੇ ਦੇਖਿਆ ਅਤੇ ਇਹਨਾਂ ਨਾਲ ਸਰ ਮੌਕੇ 'ਤੇ ਹੋਇਆ ਕਿ ਲੜਾਈ ਕਿਸ ਤਰੀਕਾ ਹੋਈ ਉੱਥੇ? ਸਰ ਲੜਾਈ ਤਾਂ ਇਹਨਾਂ ਦੀ ਆਪਸ ਵਿੱਚ ਇਹੀ ਹੋਈ ਹੈ ਕਿ ਉਹ ਕਹਿੰਦਾ 60,000 ਰੁਪਈਆ, ਉਹ ਕਹਿੰਦਾ 14,000 ਰੁਪਈਆ ਆ,
ਇਸ ਵਾਰ ਉਹਨਾਂ ਦੇ ਉਹਨਾਂ ਹੱਥੋਂ ਪਾਈ ਹੋ ਗਏ ਉਹ ਅਤੇ ਉਹਨਾਂ ਦਾ ਉੱਥੇ ਫੈਸਲਾ ਨਹੀਂ ਹੋਇਆ ਅਸੀਂ ਹੁਣ ਮੌਕੇ 'ਤੇ ਗਏ ਸੀਗੇ ਅਤੇ ਦੋ ਬੰਦੇ ਆਪਾਂ ਲਿਆਂਦੇ ਆ ਅਤੇ ਉਹ ਡਿਊਟੀ ਅਫਸਰ ਆਪਣੇ ਹਵਾਲੇ ਕਰ ਦਿੱਤੇ ਆ ਇਹ ਅਸੀਂ ਬਲਬੀਰ ਚੰਦ ਦੇ ਹਵਾਲੇ ਕਰ ਦਿੱਤੇ ਸਰ ਅਤੇ ਸੱਟਾ ਕਿੰਨੇ ਦੇ ਲੱਗੀਆਂ ਵਾ ਸਰ ਸੱਟੇ ਦੇ ਉਹਨਾਂ ਦੇ ਪਾਰਟੀ 'ਤੇ ਲੱਗੇ ਜਿਹਨਾਂ ਦਾ ਬਟੂਆ ਗੁਆਚਾ ਨਾ ਅੱਛਾ ਜੀ ਉਹਨਾਂ ਦੀ ਪਾਰਟੀ 'ਤੇ ਲੱਗੀਆਂ ਜਲੰਧਰ ਤੋਂ ਰਵੀ ਗਿੱਲ ਦੀ ਰਿਪੋਰਟ ਸ਼੍ਰੀ ਸ਼ਾਮ ਜੋਤਿਸ਼ ਕੇਂਦਰ ਗੁਰਾਇਆ ਜੋ 24 ਘੰਟਿਆਂ ਵਿੱਚ ਕਰਨਗੇ ਤੁਹਾਡੀ ਹਰ ਸਮੱਸਿਆ ਦਾ ਹੱਲ ਜੇਕਰ ਤੁਹਾਡਾ ਪਤੀ ਪ੍ਰੇਮੀ ਜਾਂ ਬੇਟਾ ਕਿਸੇ ਦੇ ਵਸ ਵਿੱਚ ਹੈ ਤਾਂ ਘਬਰਾਉਣਾ ਪਿਆਰ ਵਿੱਚ ਧੋਖਾ ਖਾਤੇ ਪ੍ਰੇਮੀ ਪ੍ਰੇਮਿਕਾ ਜਲਦ ਸੰਪਰਕ ਕਰਨ ਅਸੀਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗੇ ਕੋਰਟ ਕਚਹਿਰੀ ਵਿੱਚ ਜਿੱਤ ਜਾਂ ਵਿਦੇਸ਼ ਯਾਤਰਾ ਇੱਕ ਫੋਨ ਬਦਲ ਸਕਦਾ ਹੈ ਤੁਹਾਡੀ ਜ਼ਿੰਦਗੀ ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ ਪੰਡਿਤ ਵੀ ਕੇ ਸ਼ਾਸਤਰੀ 099-682-9782